ਸਤਿ ਸ਼੍ਰੀ ਅਕਾਲ ਜੀ ਸਾਰੇ ਸੱਜਣਾ ਮਿੱਤਰਾਂ ਨੂੰ ਜਿੰਨੇ ਵੀ ਵੀਡੀਓ ਦੇਖਦੇ ਆ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਆ ਬਾਈ ਵੀਡੀਓ ਸ਼ੇਅਰ ਵੱਧ ਤੋਂ ਵੱਧ ਕਰਿਓ ਅਤੇ ਚੈਨਲ ਜ਼ਰੂਰ ਆਹਾ ਆਪਣਾ ਹੈ ਨਾ ਪੇਜ ਲਾ ਜਿਹੜਾ ਗੱਗਾ ਰੈਸਰ ਵਾਲਾ ਲਾਈਕ ਕਰ ਦਿਓ ਯੂਟਿਊਬ ਵਾਲਾ। ਅਤੇ ਬਾਈ ਆਪਾਂ ਅੱਜ ਕਬੂਤਰਬਾਜ਼ਾਂ ਨੂੰ ਸਾਰੇ ਭਰਾਵਾਂ ਨੂੰ ਇੱਕ ਬੇਨਤੀ ਕਰਨੀ ਚਾਹੁੰਦੇ ਹਾਂ ਹੱਥ ਬੰਨ੍ਹ ਕੇ ਵੱਡੇ ਛੋਟੇ। ਪਹਿਲਾਂ ਰਿਕਾਰਡਿੰਗਾਂ ਵੀ ਪਾਈਆਂ ਸੀ ਦੋ ਤਿੰਨ ਦਿਨ ਹੋ ਗਏ ਪਾਉਂਦੇ ਨੂੰ। ਕੱਲ੍ਹ ਵੀਡੀਓ ਬਣਾਉਣ ਦਾ ਜਿਹੜਾ ਮਾਣ ਆਇਆ ਵੀ ਯਾਰ ਆਪਾਂ ਅੱਜ ਵੀਡੀਓ ਵੀ ਬਣਾਈਏ, ਕਿਉਂਕਿ ਕੱਲ੍ਹ ਬਹੁਤ ਜਾਣੇ ਬੰਦਿਆਂ ਨੇ ਹਾਮੀ ਭਰੀ, ਉਹੀ ਰਿਕਾਰਡਿੰਗਾਂ ਹੋਰ ਬੰਦਿਆਂ ਨੇ ਵੀ ਪਾਈਆਂ ਅਤੇ ਆਪਣੀਆਂ ਵੀ ਸ਼ੇਅਰ ਕੀਤੀਆਂ। ਮੈਂ ਯਾਰ ਇਹਦਾ ਮਤਲਬ ਲੋਕ ਚਾਹੁੰਦੇ ਆ ਵੀ ਇਹ ਕੰਮ ਹੋਵੇ। ਮੈਂ ਵੀਰੇ ਹੱਥ ਬੰਨ੍ਹ ਕੇ ਹੀ ਬੇਨਤੀ ਕਰਦਾ ਸਾਰੇ ਕਬੂਤਰਬਾਜ਼ ਭਰਾਵਾਂ ਵੰਨੀਓ ਵੀ ਜਿਹੜੇ ਸਹਿਮਤ ਨੇ, ਜਿਹੜੇ ਨਹੀਂ ਵੀ ਸਹਿਮਤ ਯਾਰ ਉਹ ਵੀ ਆਪ ਹੀ ਸਹਿਮਤ ਹੋ ਜਾਣਗੇ। ਬਾਈ 31 ਮਾਰਚ ਤੱਕ ਹੁਣ ਤੁਸੀਂ ਲਾ ਲਓ ਸਾਹਿਬ ਸਾਰਾ ਕੁਛ ਬੰਦ ਕਰਤਾ, ਟੋਟਲੀ ਮੌਲ, ਜਿੰਮ ਵਗੈਰਾ, ਸਕੂਲ ਵਗੈਰਾ। ਜਦੋਂ ਆਪਾਂ ਸਕੂਲ ਬੰਦ ਕਰ ਸਕਦੇ ਹਾਂ ਸਰਕਾਰਾਂ ਯਾਰ ਜਵਾਕਾਂ ਦੇ ਭਵਿੱਖ ਤੋਂ ਵੱਡੀ ਤਾਂ ਨਹੀਂ ਕੋਈ ਗੱਲ ਹੁੰਦੀ, ਜਦੋਂ ਉਹ ਬੰਦ ਕਰਤੇ ਤਾਂ ਆਪਾਂ ਨੂੰ ਹੱਕ ਆ ਯਾਰ, ਬਾਜ਼ੀਆਂ ਸ਼ੌਂਕ ਆ ਇਹਦਾ ਆਪਣਾ, ਠੀਕ ਆ। ਇਹ ਵੀ ਬੰਦ ਕਰੋ ਯਾਰ ਕਿ ਆਪਾਂ ਸਿਰਫ ਇੱਕ ਸਾਲ ਹੁੰ ਬਾਅਦ ਆਪਣਾ ਟਾਈਮ ਆਉਂਦਾ ਹੈ ਨਾ, 6 ਮਹੀਨੇ ਸਾਲ ਬਾਅਦ, ਅਤੇ ਆਪਾਂ ਯਾਰ ਸਬਰ ਨਹੀਂ ਕਰ ਸਕਦੇ ਮਹੀਨਾ ਦੋ ਮਹੀਨਾ, ਠੀਕ ਆ। ਅਪ੍ਰੈਲ, ਮਈ, ਜੂਨ, ਜੁਲਾਈ 4-5 ਮਹੀਨੇ ਆਪਣੇ ਕੋਲ ਬਾਜ਼ੀਆਂ ਦੇ ਪਏ ਆ, ਕਿੱਡੀ ਕੁ ਵੱਡੀ ਗੱਲ ਆ ਜੇ ਹੁਣ ਮਹੀਨਾ ਤੁਸੀਂ ਪੋਸਟਪੋਨ ਕਰ ਦਿਓਗੇ, ਇਹਨਾਂ ਨੂੰ ਰੱਦ ਕਰ ਦਿਓਗੇ ਬਾਜ਼ੀਆਂ ਨੂੰ, ਗਾਹਾਂ ਅੱਗੇ ਡੇਟਾ ਰੱਖ ਲਿਓ। ਅਤੇ ਮੇਰੀ ਤਾਂ ਹੱਥ ਬੰਨ੍ਹ ਕੇ ਬਾਈ ਇਹੀ ਬੇਨਤੀ ਆ, ਕਿਉਂਕਿ ਭਰਾ ਮੇਰੇ ਹੁਣ ਤਾਂ ਤੁਹਾਨੂੰ ਇਹ ਛੋਟੀ ਜਿਹੀ ਗੱਲ ਲੱਗਦੀ ਆ, ਕਿਸੇ ਬਾਜ਼ੀ 'ਤੇ ਜੇ ਐਕਸ਼ਨ ਕੇਰਾਂ ਲੈਣੇ ਨਾ ਪੁਲਿਸ ਨੇ, ਨਾਲੇ ਤਾਂ ਪੁਲੇ ਸੇਕੂ, ਨਾਲੇ ਖਿਝੀ ਹੋਈ ਪੁਲਿਸ ਤੁਹਾਨੂੰ ਮੈਂ ਇੰਨਾ ਦੱਸ ਦੇਣਾ ਵੀ ਗਾਹਾਂ ਵੀ ਕੁਛ ਵੀ ਕਰ ਸਕਦੀ ਆ ਉਹ, ਠੀਕ ਆ। ਜਦੋਂ ਆਪਾਂ ਉਹਨਾਂ ਨੂੰ ਗੱਲ ਹੀ ਨਹੀਂ ਮੰਨ ਰਹੇ ਬਾਈ, ਉਹ ਅੱਕ ਕੇ ਹੋਰ ਕੀ ਕਰਨਗੇ, ਉਹ ਖਿੱਚ ਜਾਣਾ, ਖਿੱਚ ਕੇ ਗਾਹਾਂ ਵੀ ਨੁਕਸਾਨ ਕਰਨਗੇ, ਠੀਕ ਆ। ਪੱਕੇ ਹੋਏ ਉਹਨਾਂ ਨੇ ਗਾਹਾਂ ਵੀ ਨਹੀਂ ਬਾਜ਼ੀਆਂ ਹੋਣ ਦੇਣੀਆਂ। ਸੋ ਆਪਣਾ ਹੱਕ ਬਣਦਾ ਪਹਿਲਾਂ ਹੀ ਆਪਾਂ ਪਰਹੇਜ਼ ਕਰੀਏ। ਦੂਜੀ ਗੱਲ ਬਾਈ, ਹੁਣ ਜਿਹੜੇ ਲੋਕ ਕਹੀ ਜਾਂਦੇ ਆਪਣੇ, ਖਾਸ ਕਰ ਇੰਡੀਆ 'ਚ ਕੋਈ ਤਾਂ ਕਹੀ ਜਾਂਦਾ ਜੀ ਗਊ ਦਾ ਮੂਤ ਪੀ ਲਓ, ਲਾਹਣਤਾ ਸ਼ਰਮ ਹੋਣੀ ਚਾਹੀਦੀ ਹੈ ਇਹ ਜਿਹੇ ਲੋਕਾਂ ਨੂੰ ਜਿਹੜੇ ਇਹੋ ਜਿਹੀਆਂ ਗੱਲਾਂ ਕਰਦੇ ਆ। ਕੋਈ ਕਹੀ ਜਾਂਦਾ ਜੀ ਗੰਢੇ ਖਾ ਲਓ, ਕੋਈ ਕਹੀ ਜਾਂਦਾ ਲਸਣ ਖਾ ਲਓ, ਕੋਈ ਕਹੀ ਜਾਂਦਾ ਜੀ ਆਹ ਖਾ ਲਓ ਕੀ ਆਪਣਾ ਮੁਸਕਪੂਰ ਸੰਘ ਲਓ, ਲੈਚੀਆਂ ਖਾ ਲਓ, ਲੌਂਗ ਖਾ ਲਓ। ਉਹ ਇਹਨਾਂ ਨੂੰ ਕੋਈ ਭੋਲਿਆ ਮਾਨਸਾ ਨੂੰ ਪੁੱਛੇ, ਜਿਹੜੇ ਪੜ੍ਹੇ ਲਿਖੇ ਮੁੰਡੇ ਆ, ਚੱਲ ਉਹ ਤਾਂ ਯੂਟਿਊਬ ਵਗੈਰਾ ਹੋਰ ਨੈੱਟ ਵਗੈਰਾ ਦੇਖ ਲੈਂਦੇ, ਉਹਨਾਂ ਦਾ ਪਤਾ ਵੀ ਇਹ ਕਿੰਨੀ ਭਿਆਨਕ ਚੀਜ਼ ਬਣ ਚੁੱਕੀ ਹੈ ਨਾ। ਅਤੇ ਜਿਹੜੇ ਅਨਪੜ੍ਹ ਲੋਕਾਂ ਨੂੰ ਪਤਾ ਹੀ ਨਹੀਂ, ਉਹਨਾਂ ਦੇ ਭਾਅ ਜੀ ਤਾਂ ਇਹ ਨੋਰਮਲ ਆ। ਆਪਣੇ ਤੁਸੀਂ ਦੇਖ ਲਓ ਪਲੇਗ ਅਤੇ ਹੈਜ਼ਾ ਦੀ ਬਿਮਾਰੀ ਐਸੀ, ਜਿਹੜੇ ਬੰਦਿਆਂ ਨੇ ਉਹ ਦੇਖੀ ਆ ਨਾ, ਉਹਨਾਂ ਨੂੰ ਪਤਾ ਵੀ ਕੀ ਹਾਲ ਹੋਇਆ ਸੀ ਮੁਲਕਾਂ ਦਾ, ਠੀਕ ਆ। ਦੁਨੀਆ ਤਬਾਹ ਹੋਣ ਕੰਢੇ ਆ ਗਈ ਸੀ ਅਤੇ ਮਹਾਂਮਾਰੀ ਐਲਾਨ ਦਿੱਤੀ ਗਈ ਆ ਸਾਰੇ ਦੇਸ਼ਾਂ ਨੇ। ਅਤੇ ਭਰਾਵੋ, ਜਿੱਥੇ ਅਮੈਰੀਕਾ, ਕੈਨੇਡਾ ਵਰਗੇ ਦੇਸ਼ ਗੋਡੇ ਟੇਕ ਸਕਦੇ ਆ, ਆਪਾਂ ਤਾਂ ਉਹਨਾਂ ਤੋਂ ਬਹੁਤ ਪਿੱਛੇ ਹਾਂ ਇੰਡੀਆ। ਅਤੇ ਸੋ ਪਰਹੇਜ਼ ਰੱਖੋ ਭਰਾ ਮੇਰਿਓ, ਅਤੇ ਜਿੰਨਾ ਵੀ ਕੱਟ ਤੋਂ ਬਚ ਸਕਦੇ ਹੋ ਤੁਸੀਂ ਰੈਲੀਆਂ ਵਗੈਰਾ ਜਾਂ ਕਿਤੇ ਹੋਰ, ਵੈਸੇ ਤਾਂ ਕੈਂਸਲ ਹੀ ਹੋਇਆ ਵਾ, ਕੱਠ 'ਤੇ ਘੱਟ ਤੋਂ ਘੱਟ ਜਾਣ ਦਾ ਯਾਨੀ ਕਿ ਜਿਹੜਾ ਬਣਾਓ ਤੁਸੀਂ ਪ੍ਰੋਗਰਾਮ, ਜਿੱਥੇ ਤੁਹਾਡਾ ਨਹੀਂ ਸਰਦਾ ਉੱਥੇ ਜਾਣ ਦੀ ਕੋਸ਼ਿਸ਼ ਕਰੋ, ਵੀ ਆਪਦਾ ਪਰਹੇਜ਼ ਰੱਖ ਕੇ ਮਾਸਕ ਵਗੈਰਾ ਪਹਿਨੋ। ਅਤੇ ਸਭ ਤੋਂ ਵੱਧ ਇਹ ਯਾਨੀ ਕਿ ਇੱਕ ਦੂਜੇ ਨੂੰ ਸੂਹ ਨਾਲ ਹੋ ਰਹੀ ਆ, ਟੱਚ ਕਰਨਾ ਜਾਂ ਕਿਸੇ ਦਾ ਜੂਠਾ ਖਾਂਦੇ ਆ ਉਹ ਤੋਂ ਪਰਹੇਜ਼ ਕਰੋ। ਅਤੇ ਕਬੂਤਰਬਾਜ਼ ਵੀਰ ਬਾਜ਼ੀਆਂ ਰੱਦ ਕਰੋ ਵੀਰੇ 31 ਮਾਰਚ ਤੱਕ ਤਾਂ ਪੱਕਾ ਹੀ, ਉਦੋਂ ਬਾਅਦ ਦੀਆਂ ਕੋਈ ਡੇਟਾਂ ਜਿਹੜੀਆਂ ਉਹ ਨਵੀਆਂ ਰੱਖ ਲਿਓ, ਕਿਉਂਕਿ ਜੇ ਇੱਕ ਬਾਜ਼ੀ 'ਤੇ ਵੀ ਐਕਸ਼ਨ ਨਾ ਲੈ ਲਿਆ ਨਾ ਪੁਲਿਸ ਨੇ ਤਾਂ ਗਰਦ ਤੁਹਾਨੂੰ ਇੰਨਾ ਦੱਸ ਦੇਣਾ ਵਾ ਦੂਜੀਆਂ ਬਾਜ਼ੀਆਂ 'ਤੇ ਵੀ ਠਾਊਗੀ, ਕਿਉਂਕਿ ਆਪਾਂ ਜਦੋਂ ਇਹਨਾਂ ਦੀ ਨਹੀਂ ਗੱਲ ਮੰਨਦੇ ਤਾਂ ਇਹਨਾਂ ਨੇ ਵੀ ਫਿਰ ਆਪਣੇ ਛੱਤਰੀ ਫੇਰਨਾ। ਆਪਾਂ ਆਪ ਕਰਤੂਤ ਕਰਦੇ ਹਾਂ, ਫਿਰ ਇਹ ਉਹ ਕਰਦੇ ਆ, ਫਿਰ ਆਪਾਂ ਕਹਿੰਦੇ ਪੁਲਿਸ ਮਾੜੀ ਆ, ਇਹ ਐਂ ਕਰਦੀ ਆ, ਜਦੋਂ ਆਪਾਂ ਨਹੀਂ ਉਹਨਾਂ ਦੇ ਦਾਇਰੇ 'ਚ ਆਉਂਦੇ, ਗੱਲ ਨਹੀਂ ਉਹਨਾਂ ਦੀ ਮੰਨਦੇ, ਫਿਰ ਉਹ ਵੀ ਕਿਉਂ ਸੁਣਨ ਨਾ। ਅਤੇ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਆ, ਵੀਡੀਓ ਜ਼ਰੂਰ ਸ਼ੇਅਰ ਕਰਿਓ। ਅਤੇ ਬਾਕੀ ਜੇ ਕੋਈ ਗਲਤ, ਕਿਸੇ ਨੂੰ ਗਲਤ ਲੱਗਿਆ ਕਿਹਾ ਸੁਣਿਆ ਮਾਫ਼ ਬਾਈ, ਪਰਹੇਜ਼ ਕਰੋ ਵੱਧ ਤੋਂ ਵੱਧ। ਜਦੋਂ ਤੁਹਾਨੂੰ ਕੋਈ ਮਾੜੀ ਮੋਟੀ ਪ੍ਰੋਬਲਮ ਆ, ਖੰਘ ਆ, ਜ਼ੁਕਾਮ ਆ, ਬੁਖਾਰ ਆ, ਤਾਂ ਨਾਲ ਦੀ ਨਾਲ ਮੈਡੀਸਨ ਲਵੋ। ਅਤੇ ਹੋਰਾਂ ਨੂੰ ਵੀ, ਜਿਹੜੇ ਵਿਚਾਰੇ ਅਨਪੜ੍ਹ ਨੇ ਜਾਂ ਜਿਨ੍ਹਾਂ ਨੂੰ ਇਹ ਚੀਜ਼ ਬਾਰੇ ਪਤਾ ਨਹੀਂ, ਉਹਨਾਂ ਨੂੰ ਜਾਗਰੂਕ ਕਰੋ ਦੋਸਤੋ, ਠੀਕ ਆ। ਕੋਈ ਜ਼ਰੂਰੀ ਨਹੀਂ ਵੀ ਆਪਾਂ ਨੂੰ ਪਤਾ ਲੱਗ ਗਿਆ ਅਤੇ ਆਪਾਂ ਕਿਸੇ ਨੂੰ ਦੱਸਣਾ ਨਹੀਂ। ਪੜ੍ਹੇ ਲਿਖੇ ਮੁੰਡੇ, ਉਹਨਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਆ, ਵੀਰੇ ਗਾਹਾਂ ਬਜ਼ੁਰਗਾਂ ਨੂੰ, ਹੋਰਾਂ ਨੂੰ ਵੀ ਦੱਸੋ, ਬਜ਼ੁਰਗਾਂ ਨੂੰ ਵੱਧ ਫੈਲ ਰਹੀ ਹੈ ਇਹ, ਕਿਉਂਕਿ ਉਹਨਾਂ 'ਚ ਜਿਹੜੀ ਬੀ ਕੰਪਲੈਕਸ ਹੁੰਦੀ ਆ ਨਾ, ਯਾਨੀ ਕਿ ਬਿਮਾਰੀਆਂ ਨਾਲ ਲੜਨ ਦੀ ਤਾਕਤ ਹੁੰਦੀ ਆ ਜਿਹੜੀ, ਉਹਨਾਂ ਦੇ ਸੈੱਲ ਡਾਊਨ ਹੋ ਜਾਂਦੇ ਆ,
ਬੁਢਾਪੇ ਦੇ ਵਿੱਚ। ਇਸ ਲਈ ਉਹੀ ਬੰਦੇ ਨੂੰ ਬਿਮਾਰੀ ਜਿਹੜੀ ਉਹਦੇ ਅੰਦਰ ਘਰ ਕਰ ਜਾਂਦੀ ਹੈ, ਜਿਹਦੇ ਅੰਦਰ ਬਿਮਾਰੀਆਂ ਨੂੰ ਲੜਨ ਦੀ ਸਮਰੱਥਾ ਘੱਟ ਹੁੰਦੀ ਹੈ। ਠੀਕ ਆ, ਅਤੇ ਬਾਕੀ ਬਾਈ ਤੁਸੀਂ ਆਪ ਸਿਆਣੇ ਹੋ ਨਾ, ਅਤੇ ਵੱਧ ਤੋਂ ਵੱਧ ਲੋਕਾਂ ਨੂੰ ਜਾਗਰੂਕ ਕਰੋ ਭਰਾ ਵੀਰੋ। ਅਤੇ ਇੱਕ ਆ ਸਰਕਾਰ ਨੂੰ ਲਾਹਣ ਤਾਂ ਮੈਡੀਕਲ ਵਾਲਿਆਂ ਨੇ ਲਾਹਣ ਤਾਂ 5-5 ਰੁਪਏ ਵਾਲਾ ਮਾਸਕ ਉਹ 50-50 ਰੁਪਏ ਦਾ ਕਰਤਾ, 10-10 ਰੁਪਏ ਵਾਲਾ ਮਾਸਕ 100-100 ਦਾ ਕਰੀ ਜਾਂਦਾ। ਉਹ ਤੁਹਾਡਾ ਬਹਿ ਜੇ ਬੇੜਾ ਤੁਹਾਡਾ ਇਹੋ ਜਿਹਾ ਦਾ ਮੈਡੀਕਲ ਵਾਲਿਆਂ ਦਾ, ਸ਼ਰਮ ਮੰਨੋ ਤੁਸੀਂ ਪੈਸੇ ਇਹ ਲੈ ਕੇ ਕਿੱਥੇ ਜਾਓਗੇ? ਗਰੀਬਾਂ ਦੇ ਖੋਹ ਖੋ ਕੇ ਪੈਸੇ, ਚੱਲ ਅਮੀਰ ਤਾਂ ਲੈ ਲੂ। ਜਿਹੜੇ ਬੰਦਿਆਂ ਨੂੰ ਤਾਂ ਬਾਈ ਮਾਸਕ ਬਾਰੇ ਪਤਾ ਨਹੀਂ ਸੀ ਉਹ ਤਾਂ ਮਹਿੰਗੇ ਵੀ ਲਈ ਜਾਂਦੇ ਆ, ਕੋਈ ਚੱਕਰ ਨਹੀਂ। ਜਿਹੜੇ ਬੰਦੇ ਪਹਿਲਾਂ ਮਾਸਕ ਵਗੈਰਾ ਯੂਜ ਕਰਦੇ ਸੀ ਜਾਂ ਲੈਂਦੇ ਸੀ ਕਦੇ ਕਦਾਈ, ਉਹਨਾਂ ਨੇ ਇਹ ਮੁੱਦਾ ਉਠਾਇਆ ਇਕੱਲਿਆਂ ਨੇ। ਹੁਣ ਜਿਹੜੇ ਵਿਚਾਰੇ ਗਰੀਬ ਆ, ਜਿਹਨਾਂ ਨੇ ਕਦੇ ਜ਼ਿੰਦਗੀ 'ਚ ਮਾਸਕ ਵਰਤੇ ਹੀ ਨਹੀਂ ਯਾਰ, ਉਹਨਾਂ ਨੇ ਹੁਣ ਲਈਤੇ ਹੋਣਗੇ, ਉਹਨਾਂ ਨੂੰ ਵਿਚਾਰੇ ਨੂੰ ਪਤਾ ਨਹੀਂ ਉਹ 100 ਵਾਲਾ ਵੀ ਫੜੀ ਆਉਂਦੇ ਆ, ਉਹ 200 ਵਾਲਾ ਵੀ ਫੜੀ ਆਉਂਦੇ ਆ, 50 ਵਾਲਾ ਵੀ ਫੜੀ ਆਉਂਦੇ, ਕਿਉਂਕਿ ਉਹਨਾਂ ਨੂੰ ਪਤਾ ਹੀ ਨਹੀਂ ਸੀ ਵੀ ਰੇਟ ਕੀ ਆ। ਅਤੇ ਜਿਹੜੇ ਪੜ੍ਹੇ ਲਿਖੇ ਆ ਉਹ ਰੌਲਾ ਪਾ ਲੈਂਦੇ ਮੈਡੀਕਲ ਵਾਲੇ ਨਾਲ, ਉਹ ਮੈਡੀਕਲ ਵਾਲਾ ਉਹਨਾਂ ਨੂੰ ਹੁਣ ਦੇ ਦਿੰਦਾ ਚੁੱਪ, ਉਹਨਾਂ ਨੂੰ ਕਹਿੰਦਾ ਤੁਸੀਂ ਚੁੱਪ ਕਰਕੇ ਲੰਘ ਜਾਓ, ਲੈ ਜਾਓ। ਅਤੇ ਬਾਹਰਲੇ ਦੇਸ਼ਾਂ ਨੇ ਮਾਸਕ ਫਰੀ ਕਰਤੇ, ਦਵਾਈਆਂ ਦੀਆਂ ਸਹੂਲਤਾਂ ਕਰਤੀਆਂ, ਆਪਣੇ ਦੇਸ਼ 'ਚ ਐਡਾ ਲੋੜਾ ਆਇਆ ਪਿਆ, ਸਰਕਾਰ ਪਤਾ ਨਹੀਂ ਮਿਲੀ ਭੁਗਤ ਸਰਕਾਰ ਦੀ, ਪਤਾ ਨਹੀਂ ਪ੍ਰਸ਼ਾਸਨ ਦਾ ਧਿਆਨ ਨਹੀਂ। ਅਤੇ ਬਾਅਦ 'ਚ ਸੱਪ ਨੰਗੀ ਤੋਂ ਬਾਅਦ ਲੀਹ ਕੁੱਟਣ ਲੱਗ ਜਾਂਦੇ, ਉਦੋਂ ਬਾਅਦ ਬਥੇਰੇ ਰੌਲੇ ਪਾਉਣ ਲੱਗ ਜਾਂਦੇ ਆ। ਅਤੇ ਹੁਣ ਕਿਸੇ ਨੇ ਕੋਈ ਧਿਆਨ ਨਹੀਂ ਦੇਣਾ, ਕੋਈ ਸਿਵਲ ਸਰਜਨ ਨੇ ਨਹੀਂ, ਕਿੱਥੇ ਗਏ ਹੁਣ ਵੱਡੇ ਵੱਡੇ ਡਾਕਟਰ, ਕਿੱਥੇ ਗਏ SSP DSP ਹੋਰ, ਉਹ ਗੱਲਾਂ 'ਤੇ ਧਿਆਨ ਦੇਣ। ਮੈਡੀਕਲਾਂ ਦੇ ਲਾਇਸੈਂਸ ਰੱਦ ਕਰਨ ਅਤੇ ਇਹਨਾਂ ਨੂੰ ਸੀਲ ਕਰਨ, ਜਿਹੜੇ ਬੰਦੇ ਜਿਹੜਾ ਕਾਲਾ ਵਪਾਰ ਕਰਨ ਲੱਗੇ ਆ ਦਵਾਈਆਂ ਦੇ ਵਿੱਚੋਂ। ਅਤੇ 30-30 ਰੁਪਈਆਂ ਵਾਲਾ ਪੱਤਾ ਜਿਹੜਾ ਉਹ 300 ਦਾ ਵੇਚੀ ਜਾਂਦੇ ਆ ਹੁਣ, ਇਹ ਗੋਲੀਆਂ ਦਾ ਖੁੱਲੀਆਂ ਕਰਤੀਆਂ ਇਹਨਾਂ ਨੇ ਸ਼ੀਸ਼ੀਆਂ, ਜਿਹੜੀਆਂ ਖੰਘ ਵਾਲੀ ਦਵਾਈ ਆ, ਕੋਈ 25-25 ਰੁਪਏ ਉੱਥੇ ਲੈ ਲਾ ਕੇ ਆਪਦੇ, ਕਿਉਂਕਿ ਦੇਖ ਚੁੱਕੇ ਹਾਂ ਅਸੀਂ ਹੋ ਹੀ ਜਾ ਰਿਹਾ। ਅਤੇ ਉਹਨਾਂ ਦੇ ਖਿਲਾਫ਼ ਵੀ ਆਪਦਾ ਬਾਈ ਕਰੋ, ਸਰਕਾਰ ਨੂੰ ਵੀ ਬੇਨਤੀ ਆ ਵੀ ਮਾਸਕ ਵਗੈਰਾ ਸਾਰਾ ਅਵੇਲੇਬਲ ਸਰਕਾਰੀ ਹਸਪਤਾਲਾਂ ਦੇ ਵਿੱਚ ਹੋਣਾ ਚਾਹੀਦਾ, ਸਰਕਾਰੀ ਹੋਸਪਿਟਲ ਦੇ ਵਿੱਚੋਂ ਬੰਦਾ ਲੈ ਜਾਵੇ, ਤਾਂ ਕਿ ਗਰੀਬ ਨੂੰ ਵੀ ਅਮੀਰ ਨੂੰ ਮਿਲੇ। ਅਮੀਰ ਤਾਂ ਕਰ ਲੂ 100 ਹੀਲਾ, ਜਿਹੜੇ ਗਰੀਬ ਜਨਤਾ ਵਿਚਾਰੀ ਉਹ ਤਾਂ ਫਿਰ ਵੀ ਰਗੜੀ ਜਾਊ। ਇੱਕ ਤਾਂ ਉਹ ਪਹਿਲਾਂ ਹੀ ਗਰੀਬ ਆ, ਇੱਕ ਤਾਂ ਉਹਨਾਂ ਨੂੰ ਹੋਰ ਖਰਚੇ ਪੈ ਜਾਣਗੇ, ਉਹ ਤਾਂ ਫਿਰ ਜਮ੍ਹਾਂ ਹੀ ਮਾਰਿਆ ਜਾਊ। ਸੋ ਸਾਰਿਆਂ ਨੂੰ ਭਰਾਵਾਂ ਨੂੰ ਬੇਨਤੀ ਆ, ਜਿੱਥੇ ਕਿਤੇ ਤੁਸੀਂ ਕਿਸੇ ਦੀ ਹੈਲਪ ਕਰ ਸਕਦੇ ਹੋ ਵੀਰੇ, ਲੈ ਕੇ ਦੇ ਸਕਦੇ ਹੋ ਕੋਈ ਦਵਾਈ ਜਾਂ ਕਿਸੇ ਨੂੰ ਕੋਈ ਮਾਸਕ ਵਗੈਰਾ ਕੁਛ ਵੀ ਲੈ ਕੇ ਦੇ ਸਕਦੇ ਹੋ, ਤਾਂ ਹੈਲਪ ਕਰੋ, ਕਿਉਂਕਿ ਬੰਦਾ ਹੀ ਬੰਦੇ ਦੀ ਦਾਰੂ ਆ ਭਰਾ ਮੇਰੇ, ਹੋਰ ਕੁਛ ਨਹੀਂ ਇੱਥੇ। ਅਤੇ ਲੈ ਕੇ ਜਾਣਾ ਕਿਸੇ ਨੇ, ਅਤੇ ਆਪਸੀ ਰਾਂਝਸਾਂ, ਆਪਸੀ ਖੇਜਾਂ, ਹੋਰ ਬਹੁਤ ਗੱਲਾਂ ਹੁੰਦੀਆਂ ਨੇ। ਅਤੇ ਕਿਸੇ ਦੀ ਮਦਦ ਕਰੋ ਪਹਿਲਾਂ, ਕੋਈ ਹੋ ਸਕਦਾ ਤੁਹਾਡੀ ਇੱਕ ਮਦਦ ਦੇ ਨਾਲ ਕਿਸੇ ਦੇ ਇਨਸਾਨੀਅਤ ਜਾ ਗਿਆ ਵੀ ਅਤੇ ਸਾਰਾ ਕੁਛ ਭੁੱਲ ਜਾਵੇ, ਅਤੇ ਇਨਸਾਨੀਅਤ ਪਹਿਲਾਂ ਦੋਸਤੋ। ਅਤੇ ਜੇ ਕਿਸੇ ਦੀ ਕੋਈ ਥੋੜ੍ਹੀ ਰੱਤੀ ਭਰ ਵੀ ਮਦਦ ਕਰ ਸਕਦੇ ਹੋ ਨਾ ਤੁਸੀਂ, ਤਾਂ ਬਹੁਤ ਵਧੀਆ ਗੱਲ ਆ ਉਹ। ਕਿਸੇ ਨੂੰ ਕੋਈ ਮੈਡੀਸਨ ਦੀ ਲੋੜ ਆ, ਕਿਸੇ ਨੂੰ ਕੋਈ ਹੋਰ ਆ, ਕਿਉਂਕਿ ਬਹੁਤ ਭਿਆਨਕ ਬਿਮਾਰੀ ਹੈ, ਸੋ ਇਹਨੂੰ ਈਜ਼ੀਲੀ ਨਾ ਲਿਆ ਜਾਵੇ। ਸੋ ਬਾਕੀ ਇਤਿਹਾਸ ਨੇ ਮਾਫ਼ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।